ਅਸਲਾਮ ਵਾਲੇਕੁਮ ਜੀ, ਕੀ ਹਾਲ ਹੈ ਭਾਈ ਜੀ? ਮੈਂ ਜੀ ਠੀਕ ਹੋ, ਤਬੀਅਤ ਠੀਕ ਹੈ। ਇਹ ਵੇਖੋ, ਇਹ ਨਾ ਅਲਹਮਦੁਲਿਲਾ ਇਸ ਵਕਤ ਦੋਵੇਂ ਨਰਮਾਂ ਦੀ ਨੇ, ਤੋ ਸ਼ੁਕਰ ਹੈ ਅਲਹਮਦੁਲਿਲਾ ਬੱਚੇ ਵੀ ਨੇ, ਤੋ ਮਾਦੀ ਵੀ ਬਿਲਕੁਲ ਫਿਰ ਕਰਾਸ ਕਰਾ ਦਿੱਤੀ ਹੈ। ਅੱਗੇ 6 ਬੱਚੇ ਨੇ ਇਹਦੇ, ਅਤੇ ਇਹ ਨਾਰੇ, ਅਤੇ ਵਜ਼ਨ ਵੀ ਅਲਹਮਦੁਲਿਲਾ ਠੀਕ ਹੈ, ਠੀਕ ਠਾਕ ਨੇ, ਅਤੇ ਸ਼ੁਕਰ ਹੈ ਅੱਲਾਹ ਦਾ। ਅਤੇ ਜਾ ਲਿਆ ਫੜ ਕੇ ਦੂਸਰੇ ਬੱਚੇ ਵੀ ਕੱਢ ਕੇ ਲਿਆ, ਤੇ ਇਹ ਜਿਸਕੋ ਵੀ ਅੱਛਾ ਮਾਲ ਹੈ ਭਾਈ ਜਿਮੀ ਕਿਸੇ ਰਾਬਤਾ ਕਰਨਾ ਬਿਲਕੁਲ। ਇਹ ਦੇਖੋ ਭਾਈ ਜਿਮੀ, ਅਲਹਮਦੁਲਿਲਾ 6 ਬੱਚੇ ਨੇ, ਇਹ ਵੀ ਤੰਦਰੁਸਤ ਨੇ, ਬਿਲਕੁਲ ਠੀਕ ਠਾਕ ਨੇ, ਅਤੇ ਸ਼ੁਕਰ ਹੈ ਮਾਲਕ ਦਾ ਤੁਹਾਡੇ ਕੋਲ ਮਾਲ ਲਿਆ, ਬਹੁਤ ਅੱਛਾ ਮਾਲ ਹੈ। ਅਤੇ ਅਸੀਂ ਤਾਂ ਆ ਤੁਹਾਡਾ ਕਾਰੋਬਾਰ ਇਨਸ਼ਾਅੱਲਾ ਵਧੇ, ਅਤੇ ਚੋਖਾ ਕਾਰੋਬਾਰ ਹੋਵੇ ਅੱਲਾ ਕੀਤਾ ਤੇ। ਖੁਦਾ ਹਾਫਿਜ਼। ਅਲਹਮਦੁਲਿਲਾ ਵੇਖੋ ਬੱਚੇ ਵੀ ਇਨਸ਼ਾਅੱਲਾ ਬਿਲਕੁਲ ਫਰੈਸ਼ ਹੋਏ ਨੇ, ਵੱਡੇ ਨੇ ਬੱਚੇ, ਇਹ ਵੱਡੇ ਬੱਚੇ ਨੇ, ਅਤੇ ਇਹ ਅੱਜ ਬਾਹਰ ਕੱਢੇ ਨੇ ਵੇਖੋ। ਇਨਸ਼ਾਅੱਲਾ ਇਹ ਵੀ ਇਨਸ਼ਾਅੱਲਾ ਮਹੀਨੇ ਡੇਢ ਨੂੰ ਤਿਆਰ ਹੋ ਜਾਣੇ ਨੇ ਅੱਲਾ ਕੀਤਾ ਤੇ। ਅਤੇ ਭਾਈ ਜਿਮੀ ਦਾ ਮਾਲ ਬਹੁਤ ਅੱਛਾ ਹੈ, ਮੈਂ ਤਾਂ ਖਰੀਦਾ ਹੋਇਆ, ਅਲਹਮਦੁਲਿਲਾ ਮੇਰਾ ਤਾਂ ਹੁਣ ਚੱਲ ਪਿਆ ਘਰ, ਥੋੜ੍ਹਾ ਥੋੜ੍ਹਾ ਠੀਕ ਹੋ ਗਿਆ, ਸ਼ੁਕਰ ਹੈ ਮਾਲਕ ਦਾ। ਅਤੇ ਜਿਸ ਹਿਸਾਬ ਨਾਲ ਵੀ ਲੈਣੇ ਹੋਣ ਭਾਈ ਜਿਮੀ ਕੇ ਰਾਬਤਾ ਕਰਨਾ, ਇਨਸ਼ਾਅੱਲਾ ਭਾਈ ਜਿਮੀ ਕੇ ਮਾਲ ਲੈਣਾ, ਤੋ ਨਹੀਂ ਮੇਰਾ ਨੰਬਰ ਲੈ ਲਓ, ਮੈਂ ਰਾਬਤਾ ਆਪਸੇ ਕਰਾ ਦੂੰਗਾ, ਠੀਕ ਹੈ। ਤੋ ਇਨਸ਼ਾਅੱਲਾ ਅੱਛਾ ਮਾਲ ਹੈ।